जहान जहाज जोड़ा कोई बहुत बड़ा पिंड बठिंडा शिप से उहदे विच 565 मुंडे एशिया के वख वख देशों के ज़्यादा पंजाब पाकिस्तान लंका के सी सवार सी। तीन महीने तो पहला वह समुद्र में खड़े रहे, बड़े तंग से भी रब्बा सानू इत्थे चक ला, उत्थे पानी भी नहीं सी मिलता। ये 25 दिसंबर नू जो एक जहाज आया छोटा 300 आदमियों नू चक्कण वाला, तो वो सारे मुंडे जाना चाहते सी जल्दी तो जल्दी। कोई सरकार कंपनसेशन देने नू तैयार नहीं सी। जदों ये मुंडे डुबे सारा पंजाब रोंदा सी, वो लाशा समुद्र के कंढे निकलियां 40-50, तो उत्थे सारा शहर इकट्ठा हो गया। साडा मल्टा बोट ट्रैजडी प्रोब मिशन की यह कोशिश रही आ कि सारिया सरकारों नूं कहा जाए भी जिथे खोल ला, जिदा कनेडा दे विच अजकल मुंडे जाते आ, भई ये अपने आप उन्होंने फैसिलिटेट कर सरकारां करन ताकि नजायज जाना बंद हो जाए। इंटरनेशनल पानिया विच इटली और माल्टा दे लागे 25 दिसंबर 1956 नूं सवेर सार ये हादसा ग्रस्त होया। जहान जहाज जिहड़ा कि बहुत बड़ा पिंड बठिंडा शिप सी, उहदे विच 565 मुंडे एशिया के वख वख देशों के ज़्यादा पंजाब पाकिस्तान लंका के सी सवार सी। तीन महीने तो पहला वह समुद्र में खड़े रहे, बड़े तंग सी भी रब्बा सानू इत्थे चक ला, उत्थे पानी भी नहीं सी मिलता, और बरसात का पानी वो इकट्ठा करके मूँह गिला करते सी। ते ओ इस करके 25 दिसंबर नू जो एक जहाज आया छोटा 300 आदमियों नू चक्कण वाला, तो वो सारे मुंडे जाना चाहते सी जल्दी तो जल्दी। भगदड़ मच गई, 150-200 उत्ते सवार हो सकता सी। एक बहादुर भी खराब सी, एक दूजे विच टकरा के उहदे विच मोरी हो गई, पानी भर लग गया। तो ये फिर कई मुंडे जड़े 25-30 बचाए, लज्जा सिट के पग्गां सिट के वापस मुड़ के बड़े जहाज में बढ़ गए। तो ये सारा वाकया उन्होंने अपने सामने वेख्या। जेड़े रौला पाते मुंडे वो समगलर के बड़े जोड़े से बंदूक वाले आदमी रखे वो मार के सुट देंदे सी समुंदर च। पंजाब दे जे सुन समझिया जाए तो 170 पंजाब दे सी, पाकिस्तान दे भी सी ज़्यादा पंजाबी सी, 200 दे करीब ज़्यादा पंजाबी सी, ज़्यादा पंजाबी सी। तो फिर ये इंसाफ की लड़ाई किदा किदा चली, तुहाडा की रोल रहा उहदे विच? इंसाफ की लड़ाई साढ़े एक गल पै गया, पहला मापे जथेबंदी बना के उन्हें बड़े संघर्ष किए, मुख्यमंत्री के दफ्तर लै गए, बसा भर के सुनवाई नहीं हुई, असी भी ना कर दिती। मैं स्टेट जनता दल का प्रेजिडेंट सी, दिल्ली भी साढ़े जनता दल की सरकार सी, इंद्र कुमार गुजराल विदेश मंत्री सी, तो उन्होंने ख्याल से भी मदद मैं ना कर दी, भाई ये बाहर का काम आ, जो इंडिया का हो तो मदद करिए। वो फिर भारी गिणती इकट्ठे हो गए, आए हाँ कर दी। फिर असी माल्टा बोट ट्रैजडी प्रोब मिशन बना के 3 बार यूरोप गए हैं, और सानू सारे सबूत इकट्ठे कर ले वक् वक् थावां ते, और उत्थे दे हाई कोर्ट दे विच 13 जजा सामने साडे बयान होए। तो वो जिहड़े 3 बड़े समगलर सी उन्होंने इटली दी सुप्रीम कोर्ट दे विच बहाल रही सज़ा, 30-30 साल की सज़ा हुई। कोई सरकार कंपनसेशन देने नू तैयार नहीं सी। जदों ये मुंडे डुबे सारा पंजाब रोंदा सी, क्योंकि 170 मुंडियां दे 10-10, 15-15 रिश्तेदार मकाना लैन गए सी, असेंबली विच रौला पै गया। तो उस वेले बीबी पठल, पूरा नाम
ਕੀ ਹੈ ਡਿਪਟੀ ਮਿਨਿਸਟਰ ਰਜਿੰਦਰ ਕੌਰ, ਹਾਂ ਉਹਨਾਂ ਨੇ ਬਿਆਨ ਦਿੱਤਾ ਅਸੈਂਬਲੀ 'ਚ ਵੀ ਅਸੀਂ 50,000 ਰੁਪਇਆ ਦੇਵਾਂਗੇ। ਉਹ ਵੀ ਮਗਰੋਂ ਜਿਹੜਾ ਦਿੱਤਾ ਨਾ ਅਸੀਂ ਹਾਈਕੋਰਟ ਦੇ ਵਿੱਚ ਜਤਿੰਦਰਜੀਤ ਕੌਰ ਬਾਲਟਾ ਟ੍ਰੈਜਡੀ ਦੀ ਜਿਹੜੀ ਐਡਵੋਕੇਟ ਸੀ ਉਹਨਾਂ ਨੇ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ ਉਹਨਾਂ ਨੂੰ 50,000 ਦਵਾਇਆ ਔਰ ਡੈਥ ਸਰਟੀਫਿਕੇਟ ਨਹੀਂ ਸੀ ਮਿਲਦੇ ਮਾਪਿਆਂ ਨੂੰ, ਉਹ ਹਾਈਕੋਰਟ ਦੇ ਆਰਡਰਾਂ ਦੇ ਨਾਲ ਸਾਡੀ ਜਥੇਬੰਦੀ ਨੇ ਦਵਾਏ। ਇੰਡੀਅਨ ਗਵਰਨਮੈਂਟ ਨੇ ਗੱਲਾਂ ਕੀਤੀਆਂ, ਕਰੋਸਪੋਂਡੈਂਸ ਕੀਤੀ, ਫੈਸਿਲੀਟੇਟ ਕੀਤਾ। ਉਹਨਾਂ ਦੀ ਚਿੱਠੀ ਸਾਡੇ ਕੋਲ ਹੈਗੀ ਆ ਫੋਰਨ ਮਿਨਿਸਟਰੀ ਦੀ, ਕੇ ਸੀ ਸਿੰਘ ਆ ਜਿਹੜਾ ਹੁਣ ਹਰਦੀਪ ਸਿੰਘ ਪੁਰੀ ਆ, ਇਹ ਉਸ ਵੇਲੇ ਕਾਲੇ ਵਾਲ ਹੁੰਦੇ ਸੀ, ਇਹ ਵੀ ਸਾਨੂੰ ਮਿਲਦਾ ਸੀ, ਬਹੁਤ ਚੰਗਾ ਆਦਮੀ ਸੀ। ਅਤੇ ਉਹਨਾਂ ਨੇ ਕਿਹਾ ਬਈ ਅਸੀਂ ਇਹ ਜਿਹੜਾ ਤੁਹਾਨੂੰ ਫੈਸਿਲੀਟੇਟ ਕਰ ਸਕਦੇ ਹਾਂ, ਹੈਲਪ ਨਹੀਂ ਕੁਛ ਵੀ ਕਰ ਸਕਦੇ, ਮਦਦ ਨਹੀਂ ਕੋਈ ਕਰ ਸਕਦੇ, ਜਾਣਾ ਆਉਣਾ ਤੁਹਾਨੂੰ ਆਪਣੇ ਖਰਚ 'ਤੇ ਪਊਗਾ। ਫਿਰ ਅਸੀਂ ਜਿਹੜੇ ਸਾਡੇ ਸਾਥੀ ਖਰਚ ਕਰ ਸਕਦੇ ਸੀ ਉਹਨਾਂ ਦੀ ਮਦਦ ਦੇ ਨਾਲ ਗਏ ਹਾਂ, ਔਰ ਪਹਿਲਾਂ ਗ੍ਰੀਸ ਵਿੱਚ ਗਏ ਆ, ਉਹ ਥਾਂ ਵਿਜ਼ਿਟ ਕੀਤਾ ਜਿੱਥੇ ਮੁੰਡੇ ਰੱਖੇ ਸੀ, ਦੌੜੇ ਸੀ ਮੁੰਡੇ, ਬਹੁਤ ਸਾਰਿਆਂ ਦੇ ਰਿਕਾਰਡ ਕੀਤੇ, ਬਿਆਨ ਰਿਕਾਰਡ ਕੀਤੇ। ਫਿਰ ਉੱਥੇ ਗ੍ਰੀਸ ਦੇ ਵਿੱਚ 5-6 ਜਿਹੜੇ ਜੁਹਾਨ ਜਹਾਜ਼ ਦੇ ਟੈਕਨੀਸ਼ੀਅਨ ਸੀ ਉਹ ਵੀ ਇੱਥੇ ਦੇ ਸੀ, ਉਹਨਾਂ 'ਤੇ ਵੀ ਮੁਕੱਦਮਾ ਚੱਲਦਾ ਸੀ, ਉਹਦੀ ਵੀ ਅਸੀਂ ਪੈਰਵਾਈ ਕੀਤੀ। ਫਿਰ ਮਾਲਟਾ ਗਏ, ਉੱਥੇ ਦੀ ਗੌਰਮੈਂਟ ਨੇ ਵੀ ਸਾਨੂੰ ਕੋਪਰੇਟ ਕੀਤਾ, ਅਸੀਂ ਉਹ ਜਿਹੜਾ ਜਹਾਜ਼ 300 ਮੁੰਡਿਆਂ ਦੇ ਨਾਲ ਡੁੱਬਿਆ ਸੀ ਉਹਦੇ ਘਰ ਵਾਲੀ, ਉਹਦੇ ਭਰਾ ਨੂੰ ਔਰ ਉੱਥੇ ਦੇ ਪ੍ਰਧਾਨ ਮੰਤਰੀ ਵਿਦੇਸ਼ ਮੰਤਰੀ ਨੇ ਸਾਨੂੰ ਨਾਲ, ਉੱਥੇ ਦੇ ਡਾਇਰੈਕਟਰ ਫਿਸ਼ਰੀਜ਼ ਨੇ ਆ ਕੇ ਸਾਨੂੰ ਸਾਰੀ ਕਹਾਣੀ ਕਿਹਾ ਵੀ ਆਹ ਕਹਾਣੀ ਹੋਈ ਆ, ਅਸੀਂ ਸਾਨੂੰ ਪਤਾ ਲੱਗੀ, ਨਕਸ਼ਾ ਬਣਾ ਕੇ ਦਿੱਤਾ ਸੀ ਉਹਦੇ ਮੁਤਾਬਕ, ਜਿੱਥੇ ਲਾਸ਼ਾਂ ਨਿਕਲੀਆਂ ਸੀ ਉਹ ਵੀ ਵੇਖੀਆਂ। ਅਤੇ ਪੋਪ ਦੇ ਕੋਲ ਜਾਂਦੇ ਹੋਏ ਅਸੀਂ ਗ੍ਰਿਫਤਾਰ ਵੀ ਹੋਏ ਹੈਗੇ। ਤੋ ਇਸ ਤਾਂ ਫਿਰ ਉਹਦੇ ਬਾਅਦ ਅਸੀਂ ਜੈਨੇਵਾ UN ਉਹਦੇ ਵਿੱਚ ਵੀ ਹਿਊਮਨ ਰਾਈਟਸ ਕਮਿਸ਼ਨ ਨੂੰ ਵੀ ਪ੍ਰਾਰਥਨਾ ਕੀਤੀ, ਇੰਟਰਨੈਸ਼ਨਲ ਕੋਰਟ ਆਫ ਜਸਟਿਸ ਹਾਲੈਂਡ ਦੇ ਵਿੱਚ ਹੇਗ ਵਿੱਚ ਹੈਗੀ, ਹਾਂਜੀ ਉੱਥੇ ਵੀ ਅਸੀਂ ਕੀਤਾ। ਅਤੇ ਬੈਲਜੀਅਮ ਦੇ ਵਿੱਚ ਰਾਜਧਾਨੀ ਕੀ ਸੀ, ਉੱਥੇ ਯੂਰਪੀਅਨ ਯੂਨੀਅਨ ਦੀ ਜਿਹੜੀ ਹੈ ਪਾਰਲੀਮੈਂਟ ਬੈਠਦੀ ਹੈ, ਬ੍ਰਸਲਸ, ਹਾਂ ਬ੍ਰਸਲਸ। ਸਾਡੇ ਨਾਲ ਬਹੁਤ ਸਾਰੇ ਲੋਕ ਖੜ੍ਹੇ, ਲੇਕਿਨ ਸਭ ਤੋਂ ਤਾਨਾ ਦੀ ਦਲਿਤਾ ਮੈਂਬਰ ਪਾਰਲੀਮੈਂਟ ਇਟਲੀ ਦੀ, ਉਹ ਸਾਡੇ ਨਾਲ ਮੋਢੇ ਨਾਲ ਮੋਢੇ ਬਣਾ ਕੇ ਚੱਲੀ, ਮਗਰ ਉਹ ਯੂਰਪੀਅਨ ਯੂਨੀਅਨ ਦੀ ਵੀ ਮੈਂਬਰ ਬਣ ਗਈ ਸੀ, ਇਸ ਕਰਕੇ ਬ੍ਰਸਲ ਉਹਦੇ ਕਰਕੇ ਸਾਨੂੰ ਜਾਣਾ ਪਿਆ। ਔਰ ਇਸ ਤੋਂ ਵੀ ਜ਼ਿਆਦਾ ਜਰਮਨੀ ਦੇ ਫਰੈਂਕਫਰਟ ਦੇ ਵਿੱਚ ਇੱਕ ਯੂਨੀਵਰਸਿਟੀ ਦੇ ਪ੍ਰੋਫੈਸਰ ਕਮਲ ਤਾਇਲਨ ਨੇ, ਉਹਨੇ ਡਾਕੂਮੈਂਟਰੀ ਇੱਥੇ ਬਣਾਈ, ਸਾਨੂੰ ਰਿਕਾਰਡ ਸਾਰਾ ਦੇ ਦਿੱਤਾ ਜਿੱਥੇ ਜਿੱਥੇ ਗਿਆ ਸੀ। ਜਲੰਧਰ ਵੀ ਆਇਆ ਔਰ ਜਲੰਧਰ ਉਨ ਸਫਰਰ ਦੀ ਫੋਟੋ ਲਈ ਔਰ ਸਾਰੇ ਪਿੰਡਾਂ ਵਿੱਚ ਗਿਆ ਵੀ ਇਹ ਕਿਉਂ ਜਾਂਦੇ ਆ ਮੁੰਡੇ, ਖੋਜ ਕੀਤੀ ਉਹਨੇ ਸਾਡੀ 2 ਵਾਰੀ, ਅਸੀਂ ਉਹ ਵੀ ਸਾਡੇ ਨਾਲ ਖੜ੍ਹਿਆ। ਔਰ ਫਿਰ ਇਹ ਸਾਰੀ ਕਹਾਣੀ ਕਮਲ ਤਾਇਲਨ ਸਾਹਿਬ ਜਿਹੜਾ ਇਹਨਾਂ ਦਾ ਜਹਾਜ਼ਾਂ ਦਾ ਬੜਾ ਸਮਗਲਰ ਸੀ, ਉਹਦਾ ਨਾਂ ਹੁਣ ਮੈਨੂੰ ਰਿਕਾਰਡ 'ਚੋਂ ਦੇਖ ਕੇ ਦੱਸਾਂਗੇ, ਉਹ ਸੀ ਪੈਰਿਸ ਵਿੱਚ ਬੰਦ ਹੋਇਆ, ਇਹਨਾਂ ਦੇ ਨਾਲ ਮੁਲਾਕਾਤ ਕੀਤੀ, ਉਹਨੇ ਸਾਰਾ ਭੇਤ ਖੋਲ੍ਹਿਆ, ਇੰਨੇ ਵਜੇ ਇੱਦਾਂ ਕੈਂਪਸ 'ਤੇ ਆ ਪੋਜੀਸ਼ਨ ਆ, ਇੱਥੇ ਜਹਾਜ਼ ਡੁੱਬਾ, ਔਰ ਸਾਰੀ ਕਹਾਣੀ ਉਹਨੇ ਦੱਸੀ। ਔਰ ਬੜੀ ਲੰਬੀ ਬਹਿਸ ਆ, ਲੰਬੀ ਕਹਾਣੀ ਆ, ਇੰਟਰਨੈਸ਼ਨਲ ਮਾਈਗ੍ਰੇਸ਼ਨ 'ਤੇ ਵੀ ਗੱਲਾਂ ਕੀਤੀਆਂ। ਉਹਨੇ ਸਾਰੀ ਜਿਹੜੇ ਮੁੰਡੇ ਡੁੱਬੇ ਸੀ ਉਹਨਾਂ ਦੀਆਂ ਲਾਸ਼ਾਂ ਮਿਲੀਆਂ, ਲਾਸ਼ਾਂ ਸਮੁੰਦਰ ਦੇ ਕੰਢੇ, ਮੈਂ ਜਿੱਥੇ ਦੱਸਿਆ ਵੀ ਅਸੀਂ ਗਏ, ਉਹ ਲਾਸ਼ਾਂ ਸਮੁੰਦਰ ਦੇ ਕੰਢੇ ਨਿਕਲੀਆਂ 40-50, ਅਤੇ ਉਹ ਉੱਥੇ ਸਾਰਾ ਸ਼ਹਿਰ ਇਕੱਠਾ ਹੋ ਗਿਆ, ਉਹਨਾਂ ਦਾ ਚਰਚ ਦਾ ਹੈੱਡ, ਪੁਲਿਸ, ਸਾਰੇ ਜਿਹੜਾ ਮਿਊਂਸਪਲ ਕਮੇਟੀ ਦਾ ਪ੍ਰਧਾਨ ਆ, ਸਾਰਾ ਦਿਨ ਉੱਥੇ ਪਏ ਰਹੇ। ਤਾਂ ਉਹ ਕਹਿਣ ਲੱਗੇ ਵੀ ਇਹ ਸਾਡਾ ਤਾਂ ਇਹ ਪੰਗਾ ਪੈ ਜਾਣਾ ਸਾਨੂੰ, ਇਹ ਅਸੀਂ ਇੱਥੇ ਫਸ ਜਾਵਾਂਗੇ। ਉਹਨਾਂ ਨੇ ਚੱਕ ਕੇ
फिर समुंदर च सुट दित्तियां। पर उहदे विचों एक लंका दे मुंडे दा आइडेंटिटी कार्ड मिल गया, वह हैगा साढ़े को रिकॉर्ड दे विच हैगा, ते उह कन्फर्म सी भी ये उह। ਤਾਂ ਫਿਰ ਕੋਈ ਇੰਟਰਨੈਸ਼ਨਲ ਕੋਰਟ ਦੇ ਵਿੱਚ ਜਾਂ ਇੰਟਰਨੈਸ਼ਨਲ ਕਾਨੂੰਨਾਂ ਤਹਿਤ ਕੋਈ ਮੁਕੱਦਮੇਬਾਜ਼ੀ ਹੋਈ? ਇੰਟਰਨੈਸ਼ਨਲ ਲੈਵਲ 'ਤੇ ਇਹਨੂੰ UN ਮੈਮੋਰੈਂਡਮ ਦਿੱਤੇ ਆ ਇੰਟਰਨੈਸ਼ਨਲ ਕੋਰਟ ਦੇ ਵਿੱਚ, UNO ਦੇ ਵਿੱਚ ਮੁਕੱਦਮਾ ਰੋਮ ਹੀ ਚੱਲਿਆ ਜਾਂ ਇੰਡੀਆ ਵਿੱਚ ਚੱਲੇ ਆ ਜਾਂ ਹੋਰ ਵੱਖ ਵੱਖ ਸੈਂਕੜੇ ਮੁਕੱਦਮੇ ਲੋਕਲ ਲੈਵਲ 'ਤੇ ਚੱਲੇ ਆ। ਅਤੇ ਹੁਣ ਵੀ ਬਹੁਤ ਸਾਰਾ ਕੁਛ ਪੰਜਾਬ ਦੇ ਵਿੱਚ ਬੜੀ ਇਲੀਗਲ ਇਮੀਗ੍ਰੇਸ਼ਨ ਮੈਕਸੀਕੋ ਦੇ ਥਰੂ ਜਾਂ ਜਿੱਧਰ ਜਿਹੜੇ ਮੁੰਡੇ ਅਮੈਰੀਕਾ ਜਾਂਦੇ ਨੇ ਜਾਂ ਹੋਰ ਜਾਂਦੇ ਨੇ, ਜਿਹੜੇ ਸਰਕਾਰਾਂ ਨੇ ਆਪਣੀਆਂ ਇੱਥੋਂ ਦੀਆਂ, ਉਹਨਾਂ ਨੇ ਕੁਛ ਇਸ ਹਾਦਸੇ ਤੋਂ ਸਬਕ ਲੈਂਦੇ ਹੋਏ ਜਿਹੜੇ ਇਮੀਗ੍ਰੇਸ਼ਨ ਦੇ ਬਾਬਤ ਲੋ ਕਾਨੂੰਨ ਸੀ ਉਹਨੂੰ ਬਦਲਿਆ, ਕੋਈ ਸਖਤੀ ਹੋਈ ਏਜੰਟਾਂ 'ਤੇ? 150 ਏਜੰਟ ਸੀ ਇਸ ਟ੍ਰੈਜਡੀ ਵਿੱਚ। ਪਹਿਲਾਂ ਸਾਡੇ ਜ਼ਿਲ੍ਹਾ ਪੱਧਰ 'ਤੇ ਮੁਕੱਦਮੇ ਕੀਤੇ, ਫਿਰ ਅਸੀਂ ਸਾਡੀ ਜਥੇਬੰਦੀ ਦੀ ਮੰਗ ਸੀ CBI ਇਨਕੁਆਇਰੀ ਕਰੇ। ਜਦੋਂ CBI ਨੇ ਟੇਕਅਪ ਕੀਤੀ, ਉਹਨਾਂ ਨੇ ਕਿਹਾ 28 ਦੇ ਖਿਲਾਫ ਕੇਸ, ਜਿਹੜੇ ਵੱਡੇ ਸਮਗਲਰ ਸੀ ਬਣਾਇਆ, ਉਹ 20-22 ਸਾਲ ਚੱਲਦਾ ਰਿਹਾ। ਅਸੀਂ ਪੇਸ਼ੀਆਂ ਭੁਗਤਦੇ ਰਹੇ ਦਿੱਲੀ ਹਾਈ ਕੋਰਟ ਦੇ ਵਿੱਚ, ਅਤੇ ਚਾਰਜਸ਼ੀਟ ਦੀ ਸਟੇਜ 'ਤੇ ਸੀ 5-7 ਸਾਲ ਪਹਿਲਾਂ। ਹੁਣ ਮੈਨੂੰ ਬਾਅਦ ਦੀ ਪੁਜੀਸ਼ਨ ਦਾ ਨਹੀਂ ਪਤਾ। ਅਤੇ ਕੀ ਕਹਿਣਾ ਚਾਹੋਗੇ ਤੁਸੀਂ, ਹੁਣ ਵੀ ਪੰਜਾਬ ਦੇ ਵਿੱਚ ਉਹ ਬਹੁਤ ਵੱਡੇ ਪੱਧਰ 'ਤੇ ਮਾਈਗ੍ਰੇਸ਼ਨ ਹੋ ਰਹੀ ਹੈ, ਮਾਪੇ ਬੱਚਿਆਂ ਨੂੰ ਭੇਜ ਰਹੇ ਨੇ ਅਤੇ ਸਰਕਾਰਾਂ ਨੇ ਵੀ ਆਈਲੈਟਸ ਕਰਾਉਣੀ ਸ਼ੁਰੂ ਕਰਤੀ ਹੈ ਸਕੂਲਾਂ ਦੇ ਵਿੱਚ, ਅਤੇ ਤੁਸੀਂ ਸਰਕਾਰਾਂ ਨੂੰ, ਮਾਪਿਆਂ ਨੂੰ, ਜਾਣ ਵਾਲੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਮੈਂ ਇਹਨੂੰ ਸਮੇਟਦਾ ਇਸ ਤਰੀਕੇ ਦੇ ਨਾਲ, ਇਹੀ ਸਵਾਲ ਕਮਲ ਤਾਇਲਨ ਨੇ, ਜਿਹੜਾ ਜਹਾਜ਼ ਦਾ ਕੈਪਟਨ ਸੀ, ਫਿਰ ਨਾ ਭੁੱਲ ਜਾਂਦਾ, ਉਹਨੂੰ ਜਦੋਂ ਇੰਟਰਵਿਊ ਕੀਤੀ ਭਈ ਤੁਸੀਂ ਇਹ ਕਿਉਂ ਕੰਮ ਕਰਦੇ, ਮੁੰਡੇ ਮਰਵਾ 'ਤੇ ਆ, ਅਤੇ ਉਹ ਕਹਿੰਦਾ ਅਸੀਂ ਚੰਗਾ ਕੰਮ ਕਰਦੇ ਹਾਂ, ਜਿਹੜੇ ਡਿਵੈਲਪਡ ਕੰਟਰੀਜ਼ ਹੈਗੇ ਆ ਅਮਰੀਕਾ ਜਾਂ ਯੂਰਪ ਵਾਲੇ, ਇਹ ਦਵਾਈਆਂ ਨਵੇਂ ਔਜ਼ਾਰ ਬਣਾ ਕੇ ਜਿਹੜੇ ਬੈਕਵਰਡ ਕੰਟਰੀ ਆ ਸਾਊਥ ਏਸ਼ੀਅਨ ਕੰਟਰੀਜ਼ ਉੱਥੇ ਭੇਜਦੇ ਆ, ਉੱਥੇ ਦੀਆਂ ਜਿਹੜੀ ਪੁਰਾਣੀ ਇੰਡਸਟਰੀ ਔਰ ਪੁਰਾਣਾ ਉਹ ਬਰਬਾਦ ਹੋ ਰਹੀ ਆ, ਉੱਥੇ ਨਿਆਣੇ ਜਿਹੜੇ ਹੁੰਦੇ ਆ ਉਹ ਅਸੀਂ ਉਹਨਾਂ ਨੂੰ ਲਿਆ ਕੇ ਇੱਥੇ, ਨਜਾਇਜ਼ ਨਹੀਂ ਕਹਿੰਦੇ, ਸਾਰਾ ਦੁਨੀਆ ਪਿੰਡ ਆ ਔਰ ਜਿੱਥੇ ਜ਼ਿਆਦਾ ਪਾਪੂਲੇਸ਼ਨ ਆ ਉਹਨਾਂ ਨੇ ਉੱਥੇ ਨੂੰ ਜਾਣਾ, ਉਸ ਅਸੀਂ ਉਹਨਾਂ ਦੀ ਮਦਦ ਕਰਦੇ ਹਾਂ, ਇੱਥੇ ਆ ਕੇ ਉਹ ਖੁਸ਼ਹਾਲ ਹੁੰਦੇ ਆ, ਆਪਣਾ ਕੰਮ ਕਰਦੇ ਆ। ਅਤੇ ਸਾਡਾ ਮਲਟਾ ਬੋਟ ਟ੍ਰੈਜਡੀ ਪ੍ਰੋਬ ਮਿਸ਼ਨ ਦੀ ਇਹ ਕੋਸ਼ਿਸ਼ ਰਹੀ ਆ ਵੀ ਸਾਰੀਆਂ ਸਰਕਾਰਾਂ ਨੂੰ ਕਿਹਾ ਜਾਵੇ ਵੀ ਜਿੱਥੇ ਖੁੱਲ੍ਹ ਆ, ਜਿੱਦਾਂ ਕਨੇਡਾ ਦੇ ਵਿੱਚ ਅੱਜ ਕੱਲ੍ਹ ਮੁੰਡੇ ਜਾਂਦੇ ਆ, ਵੀ ਇਹ ਆਪਣੇ ਆਪ ਉਹਨਾਂ ਨੂੰ ਫੈਸਿਲੀਟੇਟ ਕਰਨ, ਸਰਕਾਰਾਂ ਕਰਨ, ਤਾਂ ਕਿ ਨਜਾਇਜ਼ ਜਾਣਾ ਬੰਦ ਹੋ ਜਾਵੇ। ਜੀ, ਧੰਨਵਾਦ।